दोस्तों, मैं अमरजोत सिंह बोल रहा हूँ। ते मेरे नाल जुड़ चुके हैं अली, नाम की अपना अली, अलीशान। अलीशान, अलीशान, अलीशान दे नाल राबता होया फ्रॉम न्यूजीलैंड। न्यूजीलैंड तुहानू पता है कि इट्स अ ब्यूटीफुल कंट्री। लोग दुनिया भर के लोग ये कहें कि भी जाना है, घूमना फिरना है, तो न्यूजीलैंड जाओ, लॉर्ड ऑफ द रिंग्स उत्थे वधिया वधिया सीनरी है, ते पहाड़, ते हवा, पानी, दरिया, बहुत वधिया कंट्री सोचते हैं। लेकिन अलीशान दस रहे हैं कि न्यूजीलैंड भी प्रॉब्लम है लोगों को, तो न्यूजीलैंड भी उत्थे इमीग्रेशन की प्रॉब्लम है वगैरह वगैरह, होर भी प्रॉब्लम। सुनते हैं की कहानी अली, दसो अली की है, तो वेयर आर यू फ्रॉम, तो कितों आए तुसी, हाउ डिड यू कम टू न्यूजीलैंड? मैं सर हैगा पंजाब तो, मलेरकोटला बेसिकली, जी संगरूर। हाँ जी, जी ते न्यूज़ गया सी 2014 दे एंड विच, ते उस तो बाद मैं आया मार्च दे विच इंडिया, ते 1 महीने लई आया सी अपनी वाइफ नू मिलन लई। उस तो बाद कोविड स्टार्ट हो गया ते इत्थे स्टक हो गया सी। जी मेरे नाल दे भी काफी ज्यादा मेरे फ्रेंड सीगे, ते उस तो बाद होर भी नोन सीगे परसन जेहड़े इत्थे स्टक हो गए इंडिया दे विच। ते ओ समझ लो 16 17 नू लास्ट ईयर मार्च दे विच क्लोज करता सी बॉर्डर, ते ओ सारे लोग हले तक इत्थे रह गए। मतलब मोस्ट ऑफ द जेहड़े परसन सी जिन्हां ने स्टडी जिन्हां चल रही सी या फिर जेहड़े वेकेशन मनान आए सी इंडिया दे विच या फिर होर भी कंट्रीज दे विच, मेजोरिटी जेहड़े सीगे ओ इंडिया दे सी, ते ओ हले तक भी इत्थे स्टक ने। बहुत जोर लगाया कि वापस जा पाईए असीं, ते उहनां नूं MPs नाल गल कीती असीं, ते उस तो बाद रैलियां कीतियां, प्रोटेस्ट भी कीते इंडिया दे विच। न्यूजीलैंड एम्बेसी दे मूहरे भी अगे जाके प्रोटेस्ट किया सी उत्थे दिल्ली दे विच, बट ओहदा कोई हले तक निकलिया नहीं, मतलब रिस्पोंस नहीं आया उहनां दा कोई। किन्ने न्यूजीलैंड के स्टूडेंट हैं जो इंडिया स्टक हैं इस वक्त, करीब 1,000, 2,000, 10,000, ज्यादा किन्ने खून के? इनिशियली सीगे सर अपने 1,000-1,500 सी, बट हले भी उहनां विचों जिहड़े हाई स्किल्ड वाले सी, जिदा मैं तुहाडी पहलां वीडियो देख रहा सी, मैं मतलब सोच रहा सी कि उहनां ने जिक्र नहीं किया कि है ना जिहड़े स्टूडेंट इतने स्टक ने या फिर जेडे वर्कर इतने स्टक ने लो स्किल वाले, जिदों दस रहे सी है ना कि लो स्किल मेजोरिटी ने जेडे लो स्किल वाले ने, ते ओ हले तक इतने भी स्टक ने। ते जिन्हां दे जिदा मेरा सी ओपन वर्क परमिट सी मेरा, हाँ ते हाँ जी मेरे वर्गे कई होर फ्रेंड सी जिन्हां दा अद्धियां दा तां एक्सपायर हो चुके हैं, ते उन्होंने हले तक कोई आंसर नहीं आया कि एक्सटेंड करनगे या फिर उन्होंने वेट करना चाहिए या अगे का की स्टैप है। ਤੇ ਉੱਥੇ ਜਿਹੜੇ ਇੰਡੀਅਨ MPs ਨੇ ਉਹਨਾਂ ਦੇ ਨਾਲ ਵੀ ਸਾਡੀ ਗੱਲਬਾਤ ਹੋਈ, ਉਹਨਾਂ ਨੂੰ ਰਿਕੁਐਸਟ ਕੀਤੀ ਕਿ ਹੈ ਨਾ ਉਹ ਆਪਣੇ ਵੱਲੋਂ ਕੋਈ ਗੱਲਬਾਤ ਚੱਕਣ ਅੱਗੇ ਗਵਰਨਮੈਂਟ ਦੇ ਅੱਗੇ ਰੱਖਣ, ਜਿੱਦਾਂ ਜਸਿੰਡਾ ਅਡਨ ਉੱਥੇ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਦੇ ਅੱਗੇ ਰੱਖਣ। ਬਟ ਉਹ ਕਹਿੰਦੇ ਕਿ ਜਿਹੜੀ ਸਾਡੀ ਮੇਨ ਮੇਨ ਪ੍ਰਾਇਓਰਿਟੀ ਹੈ ਹਲੇ ਸਿਟੀਜ਼ਨਸ ਹੈ ਕਿ ਉਹਨਾਂ ਦੀਆਂ ਜੋਬਸ ਜਾ ਰਹੀਆਂ ਨੇ, ਤੇ ਇਸ ਕਰਕੇ ਅਸੀਂ ਹਲੇ ਉਹਨਾਂ 'ਤੇ ਫੋਕਸ ਕਰ ਰਹੇ ਹਾਂ, ਕਿਉਂਕਿ ਉਹਨਾਂ ਨੂੰ ਆਈ ਥਿੰਕ ਉਹਨਾਂ ਨੂੰ ਇਹ ਡਰ ਲੱਗਦਾ ਕਿ ਅਗਰ ਅਸੀਂ ਵਾਪਸ ਜਾਵਾਂਗੇ ਤਾਂ ਅਸੀਂ ਉਹਨਾਂ ਦੀ ਜੋਬਸ ਨਾ ਲੈ ਲਈਏ, ਹੈ ਨਾ ਜਿੱਦਾਂ ਸਾਡਾ ਓਪਨ ਵਰਕ ਪਰਮਿਟ ਹੈ ਜੋਬ ਸਰਚ ਹੈ ਸਟੱਡੀ ਤੋਂ ਬਾਅਦ। ਬਟ ਇਹ ਨਹੀਂ ਸੋਚ ਰਹੇ ਹੋ ਕਿ ਹੈ ਨਾ ਜਿਹੜੇ ਸਟੂਡੈਂਟ ਸੀ ਸਾਡੇ ਵਰਗੇ 20-20 25-25 30-30 ਲੱਖ ਰੁਪਇਆ ਲਾਇਆ ਹੋਇਆ ਲੋਕਾਂ ਨੇ, ਹੈ ਨਾ। ਸੋ ਤੁਸੀਂ ਕੰਪੇਅਰ ਕਰ ਲਓ ਕਿ ਮੈਂ ਬਸ ਵੈਸੇ ਕੈਨੇਡਾ ਦੀ ਗੱਲ ਨਹੀਂ ਕਰਨੀ ਹੁਣ ਇਸ ਵਕਤ, ਲੇਕਿਨ ਤੁਸੀਂ ਕੈਨੇਡਾ ਦਾ ਕੰਪੇਅਰ ਕਰ ਲਓ ਕਿ ਕੈਨੇਡਾ ਵਿੱਚ ਜਿਹੜੇ ਮਾਰਚ 18 ਪਿਛਲੇ ਸਾਲ 2020 ਤੋਂ ਪਹਿਲਾਂ ਜਿੰਨੇ ਵੀ ਸਟੂਡੈਂਟਸ ਇੱਥੇ ਪਹੁੰਚੇ ਹੋਏ ਸਨ, ਜਿਨ੍ਹਾਂ ਕੋਲ ਆਲਰੇਡੀ ਸਟੱਡੀ ਪਰਮਿਟ ਵਾਲਾ ਇਸ਼ੂ ਹੋ ਗਿਆ ਸੀ, ਈਵਨ ਦੋ ਇਫ ਦੇ ਵਰ ਇਨ ਇੰਡੀਆ, ਪਰ ਉਹਨਾਂ ਨੂੰ ਆਣ ਦਿੱਤਾ ਉਹਨਾਂ ਨੇ ਕਿ ਵੀ ਤੁਸੀਂ ਆ ਸਕਦੇ ਹੋ ਮੁੜ ਕੇ ਵਾਪਸ। ਅਤੇ ਦੂਸਰਾ ਇੱਥੇ ਸਟੂਡੈਂਟਾਂ ਨੂੰ ਵੀ ਇਹਨਾਂ ਨੇ $2,000 ਜਿਹੜੀ ਇੱਕ ਐਮਰਜੈਂਸੀ ਪੇਮੈਂਟ ਹੁੰਦੀ ਹੈ, ਕੈਸ਼ ਫਾਈਨੈਂਸ਼ੀਅਲ ਅਸਿਸਟੈਂਸ, ਉਹ ਵੀ ਦਿੱਤੀ ਹੈ। ਮੈਨੂੰ ਲੱਗਦਾ ਨਹੀਂ ਕਿ ਕੋਈ ਵੀ ਕੰਟਰੀ ਹੈ, ਜਿਸ ਤਰ੍ਹਾਂ ਤੁਸੀਂ ਨਿਊਜ਼ੀਲੈਂਡ ਹੈ, ਆਸਟ੍ਰੇਲੀਆ ਹੋ, ਇੰਗਲੈਂਡ ਹੋ, ਅਮੈਰੀਕਾ, ਕੋਈ ਵੀ ਕੰਟਰੀ ਹੈ ਜਿਹੜੇ ਸਟੂਡੈਂਟਾਂ ਦੇ ਪ੍ਰਤੀ ਇੰਨਾ ਜ਼ਿਆਦਾ ਜਾਗਰੂਕ, ਇੰਨਾ ਜ਼ਿਆਦਾ ਹੈਲਪਫੁਲ, ਕੋਆਪਰੇਟਿਵ ਰਿਹਾ ਜਿੰਨਾ ਕੈਨੇਡਾ ਰਿਹਾ। ਫੋਰ ਸਮ ਰੀਜ਼ਨ ਆਈ ਥਿੰਕ ਕੈਨੇਡਾ ਹੈਜ਼ ਬੀਨ ਅ ਲੀਡਰ ਇਨ ਦਿਸ। ਤਾਂ ਹੀ ਕਰਕੇ ਲੋਕਾਂ ਦਾ ਪਹਿਲਾਂ ਹੁੰਦਾ ਹੈ ਕਿ ਵੀ ਚਲੀਏ ਕੈਨੇਡਾ ਤਾਂ ਚਲੀਏ, ਕੈਨੇਡਾ ਨਹੀਂ ਬਣਦਾ ਫਿਰ ਕਿਤੇ ਦੇਖਾਂਗੇ। ਸੋ ਹਾਂਜੀ ਇਸ ਤੇ ਹਾਂਜੀ ਯੂ ਆਰ ਬੈਕ ਇਨ ਪੰਜਾਬ, ਤੁਸੀਂ ਸਟੱਕ ਹੋ ਗਏ, ਤੁਹਾਡਾ ਜਿਹੜਾ ਵਰਕ ਪਰਮਿਟ ਕਦੋਂ ਖਤਮ ਹੋਏਗਾ? ਮੇਰਾ ਸਰ ਖਤਮ ਹੋ ਰਿਹਾ ਦਸੰਬਰ ਦੇ ਵਿੱਚ ਇਸੇ ਸਾਲ 2021 ਚ। ਸੋ ਅਗਰ ਇਹ ਕੋਵਿਡ ਠੀਕ ਨਹੀਂ ਹੋਇਆ, ਦੈਟ ਮੀਨਸ ਕਿ ਤੁਹਾਨੂੰ ਕੋਈ ਐਕਸਪੀਰੀਅੰਸ ਨਹੀਂ ਜਨਰੇਟ ਹੋਣਾ, ਤੁਹਾਡੇ ਕੋਈ ਪੁਆਇੰਟਸ ਉਹਨਾਂ ਨਹੀਂ ਬਣਨੇ, ਐਲੀਜੀਬਿਲਟੀ ਤੁਹਾਡੀ ਪੀਆਰ ਲਈ ਨਹੀਂ ਬਣਨੀ, ਕਰੈਕਟ? ਫਿਰ ਕੋਈ ਅਗਰ ਮੰਨ ਲਓ ਕਿ ਹਲੇ ਵੀ 3-4 ਮਹੀਨੇ ਹੈ ਨਾ ਬੰਦ ਰਹਿ ਗਿਆ, ਤਾਂ ਪਿੱਛੇ ਮੇਰੇ ਕੋਲ ਬਚਣਗੇ 6 ਮੰਥ, ਉੱਥੇ ਜਾ ਕੇ ਜੋਬ ਵੀ ਲੱਭਣੀ ਹੈ। ਫਿਰ ਉਸ ਤੋਂ ਬਾਅਦ ਅਗਰ ਮੈਂ ਸਕਿੱਲ ਸ਼ੋ ਕਰਨਾ ਹੈ ਤਾਂ ਮੈਨੂੰ ਪੇਰੀਅਡ ਜਿਹੜਾ ਹੈਗਾ ਉਹ ਚਾਹੀਦਾ, 27 ਹੋ ਜੂ ਆਈ ਥਿੰਕ ਜਦ ਤੱਕ, ਤੇ 27 ਪੇਰੀਅਡ ਚਾਹੀਦਾ ਹੋਊਗਾ, ਇੰਨੀ ਜਲਦੀ ਤਾਂ ਮਿਲ ਲੈਣੀ ਹੈ।
ਸੋ ਆਈ ਥਿੰਕ ਦੇਰ ਇਜ਼ ਨੋ ਹੋਪ ਮੇ ਬੀ ਉਹ ਅਗਰ ਐਕਸਟੈਂਡ ਕਰਦੇ ਨੇ ਵੀਜ਼ੇ ਤਾਂ ਕੋਈ ਹੋਪ ਹੋ ਸਕਦੀ ਹੈ ਜੀ ਲੇਕਿਨ ਇਲਾਵਾ ਜਿੱਦਾਂ ਹੋਰ ਵੀ ਸਟੂਡੈਂਟ ਨੇ ਜਾਂ ਫਿਰ ਵਰਕਰ ਨੇ ਜਿਨ੍ਹਾਂ ਦੇ ਐਕਸਪਾਇਰ ਹੋ ਚੁੱਕੇ ਨੇ ਵੀਜ਼ੇ ਉਹਨਾਂ ਨੂੰ ਵੀ ਹਾਲੇ ਕੋਈ ਹੋਪ ਨਹੀਂ ਹੈ ਇੰਡੀਆ ਕੁਛ ਕਰ ਕੀ ਕਰ ਰਹੇ ਹੋ ਇੱਥੇ ਕੋਈ ਜੌਬ ਜੂਬ ਕਰ ਰਹੇ ਹੋ ਕੀ ਕਰ ਰਹੇ ਹੋ ਅਸੀਂ ਮੈਂ ਤਾਂ ਸਰ ਵੇਟ ਹੀ ਕਰ ਰਿਹਾ ਸੀ ਕਿਉਂਕਿ ਅਕਤੂਬਰ ਤੱਕ ਤਾਂ ਸਮਝ ਲਓ ਲੋਕਡਾਊਨ ਚੱਲਦਾ ਰਿਹਾ ਫਿਰ ਉਸ ਤੋਂ ਬਾਅਦ ਮੈਂ ਆਇਆ ਐਕਚੁਅਲੀ ਮੈਂ ਵੀਜ਼ਾ ਅਪਲਾਈ ਕੀਤਾ ਆਪਣੀ ਵਾਈਫ ਦਾ ਨਿਊਜ਼ੀਲੈਂਡ ਦਾ ਮੇਰੀ 2009 ਚ ਮੈਰਿਜ 2019 ਚ ਮੈਰਿਜ ਹੋਈ ਤੇ ਇੱਕ ਸਾਲ ਬਾਅਦ ਮੈਂ ਜਨਵਰੀ 2020 ਦੀ ਫੈਬ ਦੇ ਵਿੱਚ ਇੱਕ ਸਾਲ ਬਾਅਦ ਮੈਂ ਆਪਣਾ ਅਪਲਾਈ ਕੀਤਾ ਵੀਜ਼ਾ ਵਾਈਫ ਦਾ ਵਿਜ਼ਿਟਰ ਵੀਜ਼ਾ ਸਪਾਊਸ ਵੀਜ਼ਾ ਨਿਊਜ਼ੀਲੈਂਡ ਦਾ ਤੇ ਮੈਂ ਮਾਰਚ ਦੇ ਵਿੱਚ ਇੰਡੀਆ ਆ ਗਿਆ ਤੇ ਉਸ ਤੋਂ ਬਾਅਦ ਕੋਵਿਡ ਸਟਾਰਟ ਹੋ ਗਿਆ ਹੋਪਫੁਲੀ ਮੈਨੂੰ ਇਹ ਸੀ ਕਿ ਚਲੋ ਪ੍ਰੋਸੈਸਿੰਗ ਤਾਂ ਚੱਲੇਗੀ ਐਪਲੀਕੇਸ਼ਨ ਦੀ ਬਟ ਉਹਨਾਂ ਨੇ ਆਲਮੋਸਟ ਹਾਲੇ ਤੱਕ ਵੀ ਬੰਦ ਰੱਖੀ ਹੋਈ ਹੈ ਪ੍ਰੋਸੈਸਿੰਗ ਮਤਲਬ ਜਿਹੜੀ ਪ੍ਰਾਇਓਰਿਟੀ ਆ ਉਹ ਦੇ ਰਹੇ ਨੇ ਕਿ ਜਿਹੜੇ ਉੱਥੇ ਦੇ ਲੋਕਲ ਮਤਲਬ ਆਲਰੇਡੀ ਨਿਊਜ਼ੀਲੈਂਡ ਦੇ ਵਿੱਚ ਹੈਗੇ ਨੇ ਉਹਨਾਂ ਨੂੰ ਦੇ ਰਹੇ ਨੇ ਪ੍ਰਾਇਓਰਿਟੀ ਫਿਰ ਮੈਂ 8 ਦਾ ਜੁਲਾਈ ਅਗਸਤ ਤੱਕ ਵੇਟ ਕੀਤਾ ਕਿ ਕੁਛ ਬਣੇਗਾ ਬਟ ਉਸ ਤੋਂ ਬਾਅਦ ਕੁਛ ਬਣਿਆ ਨਹੀਂ ਤੇ ਮੈਂ ਸੈਪਟੈਂਬਰ ਦੇ ਐਂਡ ਦੇ ਵਿੱਚ ਵਾਈਫ ਦੀ ਲਗਾਤੀ ਫਾਈਲ ਕੈਨੇਡਾ ਦੀ ਤੇ ਉਹਨਾਂ ਦਾ ਹੋ ਗਿਆ ਵੀਜ਼ਾ ਅਪਰੂਵ ਤੇ ਉਹ ਤਾਂ ਚਲੇ ਗਏ ਕੈਨੇਡਾ ਨਿਊਜ਼ੀਲੈਂਡ ਬੁਲਾ ਕੇ ਉਹਨਾਂ ਦੀ ਸਟੱਡੀ ਕਰਵਾਉਣੀ ਸੀ ਅਰਲੀ ਚਾਈਲਡਹੁੱਡ ਦੀ ਕਿਉਂਕਿ ਅਰਲੀ ਚਾਈਲਡਹੁੱਡ ਦਾ ਬਹੁਤ ਵਧੀਆ ਸਕੋਪ ਹੈ ਨਿਊਜ਼ੀਲੈਂਡ ਦੇ ਵਿੱਚ ਹਾਂਜੀ ਮੈਂ ਜਿਹੜੀ ਡਿਗਰੀ ਦੀ ਅਸੈਸਮੈਂਟ ਵੀ ਕਰਵਾ ਲਈ ਸੀ NZQA ਤੋਂ ਉਹਨਾਂ ਨੂੰ ਲੈਵਲ 7 ਮਿਲ ਗਿਆ ਸੀ ਤੇ ਉਸ ਤੋਂ ਬਾਅਦ ਉੱਥੇ ਰਿਕੁਆਇਰਮੈਂਟ ਸਭ ਤੋਂ ਵੱਡੀ ਰਿਕੁਆਇਰਮੈਂਟ ਇਹ ਹੈ ਕਿ ਅਗਰ ਆਪਾਂ ਨੇ ਅਰਲੀ ਚਾਈਲਡਹੁੱਡ ਕਰਨੀ ਹੈ ਨਿਊਜ਼ੀਲੈਂਡ ਦੇ ਵਿੱਚ ਤਾਂ ਉਹਦੇ ਲਈ ਆਪਾਂ ਨੂੰ 7 ਈਚ ਬੈਂਡ ਚਾਹੀਦੇ ਨੇ ਉਹ ਤੁਹਾਨੂੰ ਪਤਾ ਹੈ ਕਿ ਥੋੜ੍ਹੇ ਜਿਹੇ ਮੁਸ਼ਕਿਲ ਹੋ ਜਾਂਦੇ ਨੇ ਹਰ ਇੱਕ ਸਟੂਡੈਂਟ ਲਈ ਤੇ ਥਰਡ ਅਟੈਂਪਟ ਦੇ ਵਿੱਚ ਉਹਦੇ ਆ ਗਏ ਸੀ 7 ਈਚ ਦੇ ਵਿੱਚ ਹਾਂਜੀ ਮਤਲਬ ਸਪਾਊਸ ਵੀਜ਼ਾ ਟਿਪੀਕਲੀ ਅੱਜ ਕੱਲ ਕਿਉਂਕਿ ਬਹੁਤ ਸਾਰੇ ਜਿਹੜੇ ਐਪਲੀਕੇਸ਼ਨਸ ਬੈਕਲੌਗ ਚੱਲ ਰਹੇ ਆ ਵੀ ਮੇਰੀ ਅੱਧੀ ਬਿਲੋਂਗਿੰਗਸ ਤੇ ਮੇਰੇ ਸਰਟੀਫਿਕੇਟ ਹੋ ਗਏ ਮੇਰੇ ਕੱਪੜੇ ਹੋ ਗਏ ਕਿਉਂਕਿ ਮੈਂ ਜਦੋਂ ਆਇਆ ਸੀ ਇੱਥੇ ਇੰਡੀਆ ਦੇ ਵਿੱਚ ਮੈਨੂੰ ਇਹ ਸੀ ਕਿ ਚਲੋ ਗਰਮੀ ਹੈ ਮਹੀਨਾ ਕੀ ਰਹਿਣਾ ਤੇ ਮੈਂ ਆਪਣੇ ਗਰਮੀਆਂ ਵਾਲੇ ਨਾ ਸਮਰ ਵਾਲੇ ਕੱਪੜੇ ਉੱਥੋਂ ਲਿਆ ਵਿੰਟਰ ਵਾਲੇ ਤਾਂ ਮੇਰੇ ਸਾਰੇ ਹਲੇ ਉੱਥੇ ਹੀ ਪਏ ਨੇ ਜੀ ਮੇਰੇ 2 ਬੈਗ ਭਰੇ ਹੋਏ ਕੱਪੜਿਆਂ ਦੇ ਮੇਰੇ ਬਲੈਂਕਟ ਜਾਂ ਫਿਰ ਹੋਰ ਵੀ ਸਰਟੀਫਿਕੇਟ ਅੱਧੇ ਉੱਥੇ ਪਏ ਨੇ ਕਈ ਇੱਦਾਂ ਦੇ ਫਰੈਂਡ ਨੇ ਜਿਨ੍ਹਾਂ ਦੀਆਂ ਗੱਡੀਆਂ ਵੀ ਹਲੇ ਉੱਥੇ ਹੀ ਖੜੀਆਂ ਨੇ ਮੈਨੂੰ ਲੱਗ ਨੀ ਰਿਹਾ ਕਿ ਛੇਤੀ ਮੁੱਕਣ ਵਾਲਾ ਮੇਰੇ ਖਿਆਲ ਸਿਕਸ ਮੰਥ ਪਲੱਸ ਯਾ ਮੇ ਬੀ ਲੌਂਗਰ ਇਹ ਪੂਰਾ ਸਾਲ ਹੀ ਕੋਵਿਡ ਦਾ ਚੱਲਦਾ ਰਹੇਗਾ ਕਿਉਂਕਿ ਇਸ ਵਕਤ ਵੀ ਕੈਨੇਡਾ ਵਿੱਚ ਟਰੈਵਲ ਰੈਸਟ੍ਰਿਕਸ਼ਨ ਚੱਲ ਰਹੀ ਹੈ ਟਰੈਵਲ ਰੈਸਟ੍ਰਿਕਸ਼ਨ ਮਤਲਬ ਕਿ ਐਸੈਂਸ਼ੀਅਲ ਜਿਹੜੇ ਜਿਹੜੇ ਲੋਕ ਹੈ ਉਹੀ ਪਰਪਸ ਲਈ ਆ ਸਕਦੇ ਆ ਅਦਰਵਾਈਜ਼ ਨਹੀਂ ਆ ਸਕਦੇ ਸੋ ਹੋਪ ਹੈ ਨਾ ਜੇ ਆ ਜਾ ਰਹੇ ਨੇ ਹਨਾ ਨਿਊਜ਼ੀਲੈਂਡ ਤਾਂ ਬਿਲਕੁਲ ਹੀ ਬੰਦ ਕੀਤਾ ਹੋਇਆ ਜੀ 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 ਆ ਰਹੇ ਸਾਡੇ ਕਲਾਇੰਟ ਆ ਰਹੇ ਆ ਪਿਛਲੇ 10 ਦਿਨ ਪਹਿਲਾਂ ਵੀ ਇੱਕ ਬੰਦਾ ਆਇਆ ਐਕਚੁਅਲੀ ਆਪਣੇ ਸਪਾਊਸ ਵੀਜ਼ਾ ਲੈ ਕੇ ਆਈ ਥਿੰਕ ਹੀ ਗਾਟ ਅ ਵੀਜ਼ਾ ਇਨ ਜਨਵਰੀ ਆਈ ਥਿੰਕ ਸੋ ਆ ਰਹੇ ਕੁਛ ਆ ਰਹੇ ਕੇਸ ਬਾਈ ਕੇਸ ਪਰ ਸਿਲੈਕਟਿਡ ਵੀ ਆ ਰਹੇ ਇਹ ਨਹੀਂ ਕੰਪਲੀਟਲੀ ਸ਼ਟ ਡਾਊਨ ਨਹੀਂ ਹੈ ਪਰ ਆਫ ਕੋਰਸ ਦੇ ਆਰ ਵੈਰੀ ਸਿਲੈਕਟਿਵ ਐਂਡ ਰੈਸਟ੍ਰਿਕਟਿਵ ਸੋ ਕੀ ਤੁਹਾਡੇ ਤੋਂ ਮੇਰੇ ਵਾਈਫ ਨੇ ਪ੍ਰੈਗਨੈਂਟ ਤੇ ਉਹਨਾਂ ਦੀ ਨਾ ਡਿਲੀਵਰੀ ਹੈ ਮਈ ਦੇ ਵਿੱਚ ਓਕੇ ਹਾਂਜੀ ਤੇ ਉਹਦੇ ਲਈ ਆਪਾਂ ਨੂੰ ਕੋਈ ਡਾਕਟਰ ਦਾ ਲੈਟਰ ਲਗਾਉਣਾ ਚਾਹੀਦਾ ਇੱਥੋਂ ਕੈਨੇਡਾ ਤੋਂ ਲੈ ਕੇ ਕਿ ਉਹਨਾਂ ਨੂੰ ਸਪੋਰਟ ਲਈ ਜ਼ਰੂਰਤ ਹੈ ਮੇਰੀ ਇੱਥੇ ਮੇਰਾ ਆਨਸਰ ਤੇ ਬਹੁਤ ਹੀ ਸਾਫ਼ ਹੈ ਜੋ ਸੱਚਾਈ ਹੈ ਉਹੀ ਬਿਆਨ ਕਰਨੀ ਹੈ ਆਪਾਂ ਇਹਦੇ ਵਿੱਚ ਇਹ ਨਹੀਂ ਹੈ ਕਿ ਵੀ ਉਹਦੇ ਨਾਲ ਫਾਇਦਾ ਹੋਏਗਾ ਨਹੀਂ ਹੋਏਗਾ ਡਾਕਟਰ ਦਾ ਲੈਟਰ ਅਗਰ ਉਹ ਪ੍ਰੈਗਨੈਂਟ ਹੈ ਡਾਕਟਰ ਦਾ ਗਾਇਨੋਕੋਲੋਜਿਸਟ ਦਾ ਲੈਟਰ ਹੈ ਤੇ ਉਹ ਡੈਫੀਨੇਟਲੀ ਅਟੈਚ ਕਰਨਾ ਬਣਦਾ ਹੈ ਪਰ ਇਹ ਜ਼ਰੂਰੀ ਨਹੀਂ ਹੈ ਕਿ ਵੀ ਡਾਕਟਰ ਪ੍ਰੈਗਨੈਂਸੀ ਲੈਟਰ ਕਰਕੇ ਤੁਹਾਨੂੰ ਵੀਜ਼ਾ ਦੀ ਕੋਈ ਸਹੂਲੀਅਤ ਹੋ ਜਾਏਗੀ ਜਾਂ ਤੁਹਾਨੂੰ ਫੇਵਰ ਹੋ ਜਾਏਗਾ ਇਸ ਤਰ੍ਹਾਂ ਨਹੀਂ ਹੈ
ਪਰ ਦ ਰਿਐਲਿਟੀ ਇਜ਼ ਸ਼ੀ ਇਜ਼ ਸਿਕ ਐਂਡ ਸ਼ੀ ਨੀਡਸ ਹੈਲਪ। ਅਗਰ ਪ੍ਰੈਗਨੈਂਟ ਹੈ ਤੇ ਡਾਕਟਰ ਦਾ ਲੈਟਰ ਤੇ ਡਾਕਟਰ ਆਮ ਹੀ ਲਿਖ ਕੇ ਦੇ ਦੇਣਗੇ, ਗਾਇਨੇਕੋਲੋਜਿਸਟ ਜੋ ਹੁੰਦੇ ਆ ਉਹ ਦੇ ਕੈਨ ਰਾਈਟ ਔਨ ਅ ਸੈਪਰੇਟ ਟੈਂਪਲੇਟ। ਸੋ ਬਾਕੀ ਐਜ਼ ਫਾਰ ਐਜ਼ ਜੋ ਤੁਹਾਡੇ ਜਿਹੜੇ ਸਪਾਊਸ ਵੀਜ਼ਾ ਦੇ, ਅਗਰ ਜੇ ਤੁਸੀਂ ਉਸ ਐਂਗਲ ਤੋਂ ਪੁੱਛ ਰਹੇ ਹੋ ਕਿ ਵੀ ਇਹ ਹੈਲਪ ਕਰੇਗਾ ਸਪਾਊਸ ਵੀਜ਼ਾ ਲਈ, ਨਹੀਂ, ਕੋਈ ਕੋਈ ਇਹਦਾ ਖਾਸ ਪਲੱਸ ਮਾਈਨਸ ਨਹੀਂ ਹੈ ਬੱਚੇ ਦਾ। ਬੱਚਾ ਹੋਣਾ ਇਟ ਇਜ਼ ਨਾ ਇਨ ਇਨ ਕੈਨੇਡਾ ਇਜ਼ ਨਾਟ ਅ ਗਰੰਟੀ ਕਿ ਵੀ ਸਪਾਊਸ ਕਿ ਜੈਨੂਇਨਸ ਰਿਲੇਸ਼ਨਸ਼ਿਪ ਪ੍ਰੂਫ ਹੁੰਦੀ ਹੈ। ਬਾਕੀ ਅਗਰ ਪ੍ਰੈਗਨੈਂਸੀ ਹੈ ਤਾਂ ਲਗਾਓ, ਲੇਕਿਨ ਤੁਹਾਡੀ ਮੈਰਿਜ ਹੀ ਪੁਰਾਣੀ ਹੈ ਮੇਰੇ ਖਿਆਲ। ਕਦੋਂ ਮੈਰਿਜ ਹੋਈ ਤੁਹਾਡੀ? 2019 ਜਨਵਰੀ ਦੇ ਵਿੱਚ। ਯਾ ਯਾ, ਸੋ ਇਟਸ ਨਾਟ ਟੂ ਫਰੈਸ਼, ਨੀਦਰ ਵੈਰੀ ਓਲਡ, ਬਟ ਦੈਟਸ ਓਕੇ, 2 ਸਾਲ ਹੋ ਗਏ। ਸੋ ਇਟਸ ਨਾਟ ਅ ਬਿਗ ਇਸ਼ੂ। ਕਮਿੰਗ ਬੈਕ ਟੂ ਯੋਰ ਕੁਐਸਚਨ, ਹਾਂ, ਅਗਰ ਜੇ ਹੈ ਪ੍ਰੈਗਨੈਂਸ ਤੇ ਉਹਦੇ ਲੈਟਰ ਲਾਓ ਜ਼ਰੂਰ। ਠੀਕ ਹੈ ਸਰ, ਤੇ ਉਹਦੇ ਲਈ ਆਪਾਂ ਨੂੰ IRCC ਨੂੰ ਕੋਈ ਇਨਫੋ ਮਤਲਬ ਇਨਫੋਰਮ ਕਰਨ ਦੀ ਜ਼ਰੂਰਤ ਹੈ ਕਿ ਉਹਨਾਂ ਨੂੰ ਈਮੇਲ ਪਾਉਣ ਦੀ ਇਦਾਂ ਦਾ ਕੁਝ? ਕਿਸ ਚੀਜ਼ ਲਈ? ਪ੍ਰੈਗਨੈਂਸੀ ਦੀ, ਵਾਈਫ ਦੀ ਪ੍ਰੈਗਨੈਂਸੀ ਕੀ? ਨਹੀਂ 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 ਨਹੀਂ, IRCC ਨੂੰ ਕੀ ਮਤਲਬ ਪ੍ਰੈਗਨੈਂਟ ਹੈ ਕਿ ਨਹੀਂ ਹੈ ਤੇ ਉਹਨਾਂ ਦਾ ਕੀ ਕਨੈਕਸ਼ਨ ਹੈ? ਉਹ ਇਹ ਸਾਰੇ ਡਾਕੂਮੈਂਟਸ ਵਗੈਰਾ ਤੇ ਜਦ ਵੀਜ਼ਾ ਆਫਿਸਰ ਨਿਊ ਦਿੱਲੀ ਹਾਈ ਕਮਿਸ਼ਨ ਫਾਈਲ ਪਹੁੰਚੇਗੀ, ਉਹ ਸਾਰਾ ਆਪਣਾ ਪੂਰੀ ਅਗਲਾ ਪਿੱਛਾ ਸਾਰਾ ਬੈਕਗ੍ਰਾਉਂਡ ਚੈੱਕ ਕਰਦੇ ਆ, ਫਿਰ ਕੀ ਕੁਛ ਹੈ ਸਾਰਾ ਉਹ ਡਿਸਾਈਡ ਕਰਨਗੇ। IRCC ਨੂੰ ਪ੍ਰੈਗਨੈਂਸੀ ਦੇ ਬਾਰੇ ਫਾਈਲ ਇੰਟੀਮੇਸ਼ਨ ਕਰਨਾ ਇਸ ਐਬਸੋਲੂਟਲੀ ਨਾਟ ਨੀਡਡ। ਚਲੋ, ਥੈਂਕ ਯੂ ਸਰ, ਮੇਰਾ ਤਾਂ ਮੇਨ ਮਕਸਦ ਇਹੀ ਸੀ ਕਿ ਤੁਹਾਨੂੰ ਦੱਸਾਂ ਉੱਥੇ ਕਿ ਹਨਾ ਕੀ ਚੱਲ ਰਿਹਾ ਸਟੂਡੈਂਟਸ ਦੇ ਨਾਲ, ਕਿਉਂਕਿ ਵਿੱਚ ਤਾਂ ਇੱਦਾਂ ਦੇ ਵੀ ਸਟੂਡੈਂਟ ਸੀ ਜਿਹੜੇ, ਕਿਉਂਕਿ ਨਾ ਅਸੀਂ ਗਰੁੱਪ ਬਣਾ ਲਿਆ ਸੀ ਇੱਥੇ ਆ ਕੇ, ਵਟਸਐਪ ਗਰੁੱਪ ਬਣ ਗਈ ਸੀ ਹਨਾ, ਜਿਹੜੇ ਸਟੱਕ ਨੇ ਇੰਡੀਆ ਦੇ ਵਿੱਚ, ਤੇ ਉਹਦੇ ਵਿੱਚ ਕੁਛ ਇੱਦਾਂ ਸਟੂਡੈਂਟ ਸੀ ਜਿਨ੍ਹਾਂ ਦੀ ਹਲੇ ਸਟੱਡੀ ਰੀਸੈਂਟਲੀ ਕੰਪਲੀਟ ਹੋਈ ਸੀ ਤੇ ਉਹਨਾਂ ਦੇ ਲੋਨ ਹਲੇ ਇੰਡੀਆ ਦੇ ਵਿੱਚ ਚੱਲ ਰਹੇ ਨੇ। ਚਲੋ, ਨਿਊਜ਼ੀਲੈਂਡ ਲੋਨ ਹੈ ਹਨਾ, ਕਿਸੇ ਦਾ ਗੱਡੀ ਦੇ ਉੱਪਰ ਜਾਂ ਕਾਰ ਦੇ ਉੱਪਰ, ਉਹ ਤਾਂ ਚੱਲ ਜਾਊਗਾ ਹਨਾ, ਆਪਾਂ ਈਮੇਲ ਕਰ ਦਾਂ ਕਿ ਅਸੀਂ ਸਟੱਕ ਹੈ। ਬਟ ਜਿਨ੍ਹਾਂ ਦੇ ਇੰਡੀਆ ਦੇ ਵਿੱਚ ਲੋਨ ਚੱਲ ਰਹੇ ਨੇ ਹਨਾ, ਸਟੱਡੀ ਲੋਨ ਚੱਲ ਰਹੇ ਨੇ, ਜਿਨ੍ਹਾਂ ਨੇ ਹੁਣ ਪੇ ਕਰਨੇ ਸਟਾਰਟ ਕਰਨੇ ਸੀ, ਉਹਨਾਂ ਦਾ ਤਾਂ ਇੰਟਰਸਟ ਪੈ ਰਿਹਾ ਉਹਨਾਂ ਨੂੰ। ਤੇ ਵਿੱਚ ਇੱਦਾਂ ਦੇ ਵੀ ਸੀ ਜਿਹੜੇ ਕਹਿਣ ਲੱਗੇ ਕਿ ਮਤਲਬ ਸੁਸਾਈਡ ਤੱਕ ਗੱਲ ਪਹੁੰਚ ਗਈ ਉਹਨਾਂ ਦੀ, ਉਹ ਕਹਿੰਦੇ ਵੀ ਲਾਈਫ ਆਲਮੋਸਟ ਸਾਡੀ ਸਟੋਪ ਹੋ ਚੁੱਕੀ ਹੈ, ਕਿਉਂਕਿ ਕੁਛ ਦਿਖਦਾ ਨਹੀਂ ਅੱਗੇ, ਜਿਹਦਾ 20-25 ਲੱਖ ਦਾ ਅੱਗੇ ਲੋਨ ਖੜਾ ਹੈ ਨਾ, ਤੇ ਇੰਡੀਆ ਦੇ ਵਿੱਚ ਉਹ ਰਹਿ ਕੇ ਕਿੱਥੋਂ ਪੂਰਾ ਕਰ ਲੂਗਾ 20-25 ਲੱਖ ਦਾ ਲੋਨ? Spouse visa tada lag jayega. I don't have much doubt and objections about your spouse visa, par sawal mera sirf ikko hi hai, oh tusi is bare gaur karo, je jawab dena hai te de sakde ho, baki tadi marzi hai. Tusi hun india reh ke koi job kar rahe ho ya nahi, koi income hai tadi ke nahi? Meri sir wage subsidy aayi si, income ta nahi hai hale filhal india koi bhi. Jekar tadi agar tusi hun spouse hai gayan si, haan ji, I'm sorry, you go ahead. ਕੀ ਕਰ ਰਹੇ ਕੁਛ? I disturb. ਮੈਂ ਕਹਾ ਸਰ ਮੇਰੀਆਂ ਸੇਵਿੰਗਸ ਹੈਗੀਆਂ ਸੀ ਜਿਹੜੀ ਨਿਊਜ਼ੀਲੈਂਡ, ਉਹ ਹਲੇ ਹੈਗੀਆਂ ਨੇ ਮੇਰੇ ਕੋਲ, ਉਹ ਮੈਂ ਸ਼ੋਅ ਕਰ ਸਕਦਾ ਆਪਣੇ, ਤੇ ਮੇਰਾ ਮੈਂ ਜਿਹੜਾ ਸਮਾਲ ਬਿਜ਼ਨਸ ਕਰਦਾ ਸੀ ਉਬਰ ਦਾ, ਉਹ ਹੈਗੇ, ਉਹਦੇ ਡਾਕੂਮੈਂਟਸ ਹੈਗੇ ਨੇ ਮੇਰੇ ਕੋਲ, ਤੇ ਉਹ ਨਾਲ ਲਗਾ ਕੇ, ਕਿਉਂਕਿ ਰੀਜ਼ਨ ਤਾਂ ਫਿਰ ਮੈਂ ਇਹੀ ਦੇਵਾਂਗਾ ਕਿ ਦੇ ਸਕਦਾ ਹੈ ਨਾ, ਕਿ ਕੋਵਿਡ ਕਰਕੇ ਇੱਥੇ ਸਟੱਕ ਹੋ ਗਿਆ ਸੀ ਅਤੇ ਉਸ ਤੋਂ ਬਾਅਦ ਹੁਣ ਕੈਨੇਡਾ ਜਾਣਾ ਪੈ ਰਿਹਾ, ਕਿਉਂਕਿ ਵਾਈਫ ਦੀ ਹੈਲਪ ਕਰਨੀ ਉੱਥੇ, ਸਪੋਰਟ ਕਰਨੀ ਉਹਨਾਂ ਦੀ। ਉਹ ਸਾਰਾ ਤੇ ਚਲੋ ਠੀਕ ਹੈ, ਇਟਸ ਆਲ ਉਤੇ ਜੇ ਜਨਰਲ ਚੀਜ਼ਾਂ ਨੇ, ਲੌਜਿਕ ਹੈ ਜਾਣਾ ਨਹੀਂ ਜਾਣਾ, ਲੇਕਿਨ ਜਸਟ ਬਿਟਵੀਨ ਯੂ ਐਂਡ ਮੀ, ਜਸਟ ਵਾਂਟ ਟੂ ਲੈਟ ਯੂ ਨੋ ਕਿ ਅਗਰ ਤੁਹਾਡੀ, ਤੁਸੀਂ ਇੰਡੀਆ ਰਹਿ ਰਹੇ ਹੋ ਕਾਫੀ ਟਾਈਮ ਤੋਂ, ਤੇ ਅਗਰ ਤੁਹਾਡੀ ਇੰਡੀਆ ਵਿੱਚ ਅਗਰ ਤੁਹਾਡੀ ਕੋਈ ਮੰਥਲੀ ਅਰਨਿੰਗਸ ਜਾਂ ਹੋਰ ਕੋਈ ਲਾਈਵਲੀਹੁੱਡ ਨਹੀਂ ਹੈ, ਫਿਰ ਕੈਨੇਡਾ ਨੇ ਤੁਹਾਨੂੰ ਵੀਜ਼ਾ ਨਹੀਂ ਦੇਣਾ। ਜਸਟ ਵਾਂਟ ਟੂ ਲੈਟ ਯੂ ਨੋ। ਅੱਛਾ ਜੀ ਜੀ, ਇਹ ਤਾਂ ਫਿਰ ਆਪਾਂ ਕਿੱਦਾਂ ਸਰ ਕਰ ਸਕਦੇ ਹਾਂ ਸ਼ੋ? ਸਰ ਕਿੱਦਾਂ ਕਰਨਾ ਤੇ ਕਰਨਾ ਹੀ ਹੈ, ਪੰਜਾਬ ਕੁਛ ਜੋਬ ਕਰੋ, ਜੋਬ ਬਿਜ਼ਨਸ ਕਰੋ, ਨੌਕਰੀ ਕਰੋ, ਕੁਛ ਨਾ ਕੁਛ ਕਰੋ। ਤੁਸੀਂ ਆਪਣਾ ਗੁਜ਼ਾਰਾ ਕੀ ਕਿੱਦਾਂ ਕਰੋਗੇ ਇੱਥੇ, ਤੁਸੀਂ ਕਿਸ ਤਰ੍ਹਾਂ ਆਪਣੀ ਇਨਕਮ ਮੀਟ ਕਰ ਰਹੇ ਹੋ ਐਕਸਪੈਂਸਿਸ, ਅਤੇ ਗਾਂਹ ਜਾ ਕੇ ਕਿਸ ਤਰ੍ਹਾਂ ਕਰੋਗੇ ਇਹਦਾ ਮਤਲਬ ਕਿ ਅਗਰ ਲੈਟਸ ਪੁੱਟ ਇਟ ਦਿਸ ਵੇ, ਭਾਵੇਂ ਤੁਸੀਂ ਨਿਊਜ਼ੀਲੈਂਡ ਤੋਂ ਆਏ ਹੋ ਨਹੀਂ, ਅਗਰ ਇੰਡੀਆ ਤੋਂ ਅਪਲਾਈ ਕਰ ਰਹੇ ਹੋ, ਇੰਡੀਆ ਵਿੱਚ ਬੈਠ ਕੇ ਤੁਸੀਂ ਐਜ਼ ਅ ਹਸਬੈਂਡ ਆਪਣੀ ਵਾਈਫ ਨੂੰ ਸੋਚ ਰਹੇ ਹੋ ਜਾਣਾ ਹੈ, ਅਗਰ ਤੁਹਾਡੀ ਇੰਡੀਆ ਵਿੱਚ ਇਨਕਮ ਨਹੀਂ ਹੈ, ਇਨਕਮ ਇਜ਼ ਐਕਟਿਵ ਇਨਕਮ, ਅਗਰ ਇਨਕਮ ਅਰਨਿੰਗ ਨਹੀਂ ਹੈ, ਸਪਾਊਸ ਵੀਜ਼ਾ ਮਿਲਣਾ ਨਾਮੁਮਕਿਨ ਹੈ, ਇਟਸ ਲਾਈਕ ਨੀਅਰਲੀ ਇੰਪੋਸੀਬਲ। ਹਾਂਜੀ ਹਾਂਜੀ, ਕਿਉਂਕਿ ਸਰ ਪਤਾ ਕੀ ਸੀ, ਕੈਨੇਡਾ ਦਾ ਤਾਂ ਕੋਈ ਵਿਚਾਰ ਹੀ ਨਹੀਂ ਸੀ ਸੈਪਟੰਬਰ ਤੱਕ ਤਾਂ, ਤੇ ਉਸ ਤੋਂ ਬਾਅਦ ਅਸੀਂ ਸੋਚ ਰਹੇ ਸੀ, ਉੱਥੇ ਇਲੈਕਸ਼ਨ ਹੋਏ ਸੀ, ਸਾਨੂੰ ਇਹ ਸੀ ਕਿ ਇਲੈਕਸ਼ਨ ਦੇ ਬਾਅਦ ਓਪਨ ਹੋ ਜਾਏਗਾ, ਅਸੀਂ ਚਲੇ ਜਾਵਾਂਗੇ ਤੇ ਜਿਹੜੇ ਜੋਬਸ ਹੋਣ ਨਾ ਅਸੀਂ ਵਾਪਸ ਆਪਣੀ ਸਟਾਰਟ ਕਰ ਲਾਂਗੇ, ਤੇ ਅਕਤੂਬਰ ਦੇ ਵਿੱਚ, ਅਕਤੂਬਰ ਤੋਂ ਹੀ ਵੇਟ ਕਰ ਰਹੇ ਹਾਂ, ਮਤਲਬ ਅਕਤੂਬਰ ਤੱਕ ਵੇਟ ਕੀਤਾ, ਤੇ ਉਸ ਤੋਂ ਬਾਅਦ ਹੁਣ ਤਾਂ ਕੋਈ ਲੱਗ ਹੀ ਨਹੀਂ ਰਿਹਾ ਸੀ ਕਿ ਹਨਾ, ਹੁਣ ਤਾਂ ਪੂਰੀ ਸਾਡੀ ਦਿੱਤੀ ਸੀ, ਤੇ ਉਸ ਤੋਂ ਬਾਅਦ ਵਾਈਫ ਹੁਣ ਉੱਥੇ ਚਲੇ ਗਏ।
ਚਲੋ ਜੋ ਹੋ ਗਿਆ ਹੋ ਗਿਆ, ਇਨ ਫਿਊਚਰ ਜੋ ਪਲੈਨਿੰਗ ਕਰਨੀ ਆ ਤੁਹਾਨੂੰ ਮੈਂ ਇਸ਼ਾਰਾ ਦਿੱਤਾ ਕਿ ਜਦ ਤੱਕ ਤੁਸੀਂ ਆਪਣੀ ਇਨਕਮ, ਐਕਟਿਵ ਇਨਕਮ, ਪੰਜਾਬ ਦੀ, ਇੰਡੀਆ ਦੀ ਇਨਕਮ ਇੰਪਰੂਵ ਨਹੀਂ ਕਰਦੇ, ਵੀਜ਼ਾ, ਸਪਾਊਸ ਵੀਜ਼ਾ ਲੱਗਣਾ ਬਹੁਤ ਹੀ ਇੱਕ ਮੁਸ਼ਕਿਲ ਕੰਮ ਹੈ। ਅਕੋਰਡਿੰਗ ਟੂ ਵਟ ਆਈ ਮਾਈ ਐਕਸਪੀਰੀਅੰਸ, ਜਿੰਨੀ ਵੀ ਐਪਲੀਕੇਸ਼ਨ ਆਪ ਕਰ ਦੇ ਚੁੱਕੇ ਹੈ, ਜਿਹੜੇ ਹਸਬੈਂਡਾਂ ਕੋਲ ਇਨਕਮ ਨਹੀਂ ਹੈ ਆਪਣੀ, ਦੈਟ ਮੀਨਸ ਉਹ ਆਪਣੇ ਪੈਰਾਂ 'ਤੇ ਨਹੀਂ ਖੜੇ ਹੈ, ਵੀਜ਼ਾ ਲੱਗਣਾ ਬਹੁਤ ਮੁਸ਼ਕਿਲ ਹੈ ਉਹਨਾਂ ਦਾ। ਅੱਛਾ, ਦੇਖਦਾ ਸਰ ਇਹਦਾ ਵੀ ਫਿਰ ਮੈਂ ਕੋਈ ਜੀ ਕੱਢ ਕੇ। ਮੈਂ ITR ਫਿਲ ਕੀਤੀ ਹੋਈ ਆਪਣੀ ਲਾਸਟ ਈਅਰ ਦੀ ਤੇ ਇਹ ਈਅਰ ਦੀ। ਸਮਾਲ ਬਿਜ਼ਨਸ ਹੈ ਇੱਥੇ, ਉਹ ਜੀ ਮੇਰਾ ਕੰਮ ਕਰਦਾ ਸੀ ਪਿੱਛੇ, ਤੇ ਉਹਦੇ ਵਿੱਚ ਵੀ ਮੇਰਾ ਮਤਲਬ ਨੇਮ ਹੈ ਉਹਦੇ ਵਿੱਚ ਇਨਕਲੂਡ ਮੇਰਾ। ਜੀ ਹਾਂਜੀ ਹਾਂਜੀ, ਚਲੋ ਤੇ ਫਿਰ ਮੈਂ ਪੇਪਰਸ ਨਾਲ ਲਗਾ ਦੂੰਗਾ। ਜੀ, ਠੀਕ ਹੈ ਠੀਕ ਹੈ, ਓਕੇ, ਥੈਂਕ ਯੂ ਵੈਰੀ ਮਚ ਚਲੋ, ਅਗੇਨ, ਥੈਂਕ ਯੂ ਫੋਰ ਟਾਈਮ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।